सत श्री अकाल। हमदर्द टीवी देख रहे सारे दर्शकों का स्वागत है। मैं हाँ गुरजीत कौर ਤੇ ਕੈਨੇਡਾ ਦੇ ਕਾਨੂੰਨ ਪ੍ਰੋਗਰਾਮ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਇੱਕ ਵਾਰ ਫਿਰ ਤੋਂ ਇਹ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕੈਨੇਡਾ ਦੇ ਵਿੱਚ ਜੇਕਰ ਕ੍ਰਿਮੀਨਲ ਕੇਸ ਕੋਈ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਬੇਲ ਹੈ ਜਿਹੜੀ ਉਹ ਕਿੰਨੇ ਸਮੇਂ ਦੇ ਵਿੱਚ ਮਿਲ ਜਾਂਦੀ ਹੈ ਤੇ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਬਿਮ ਲਾਅ ਫਰਮ ਤੋਂ ਤੇਜਵੀਰ ਬਿਮ ਜੀ। ਬਹੁਤ-ਬਹੁਤ ਸਵਾਗਤ ਹੈ ਤੇਜਵੀਰ ਜੀ। थैंक यू जी। सत श्री अकाल तुहानू ते सत श्री अकाल ते नमस्ते आदाब सारे दर्शकों नू। थैंक यू फॉर हैविंग मी जी। ਤੇ ਕੈਨੇਡਾ ਦੇ ਕਾਨੂੰਨ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਤੇਜਵੀਰ ਜੀ ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰਨਾ ਚਾਹੂੰਗੀ ਕਿ ਕੈਨੇਡਾ ਦੇ ਵਿੱਚ ਕ੍ਰਿਮੀਨਲ ਕੇਸਿਸ ਕਿੰਨੇ ਕੁ ਆਉਂਦੇ ਨੇ? ਵੈਲ ਕਈ ਹੋਰ ਮੁਲਕਾਂ ਵਾਂਗੂ ਇੱਦਾਂ ਤਾਂ ਹੈ ਨਹੀਂ ਕਿ ਕੈਨੇਡਾ 'ਚ ਕ੍ਰਾਈਮ ਬਹੁਤ ਹਾਈ ਆ। ਹੁਣ ਨਿਊਜ਼ ਦੇਖ ਕੇ ਸਾਡੇ ਕਈ ਦਰਸ਼ਕਾਂ ਨੂੰ ਲੱਗਦਾ ਹੀ ਹੋਊਗਾ ਕਿ ਕ੍ਰਾਈਮ ਬਹੁਤ ਹਾਈ ਆ, ਐਸਪੈਸ਼ਲੀ ਹੁਣ ਜਿਵੇਂ ਬਰੈਂਪਟਨ ਤੇ ਪੀਲ 'ਚ ਜਿੱਦਾਂ ਦੇ ਥੀਫਰੀ ਤੇ ਥੈਫਟ ਤੇ ਥੀਵਸ ਦੇ ਇਨਸੀਡੈਂਟ ਹੁੰਦੇ ਆ। ਸੋ ਯੂ ਨੋ but relative to ਹੋਰ ਜਿਹੜੇ jurisdictions ਆ, especially in the United States, Canada generally ਇੱਕ safe ਮੁਲਕ ਆ ਜਿੱਥੇ crime ਹਾਲੇ ਵੀ relatively low ਆ, ਪਰ ਜਿੱਦਾਂ ਆਪਾਂ ਦੇਖਿਆ ਜਿਹੜੇ high densely populated areas ਆ ਉੱਥੇ crime ਹੌਲੀ ਵੱਧ ਰਿਹਾ ਜੀ। ਤੇ ਕੈਨੇਡਾ ਦੇ ਵਿੱਚ ਜੇਕਰ ਕਿਸੇ ਤੇ ਆਰੋਪ ਲੱਗ ਜਾਂਦਾ ਆ ਤਾਂ ਉਸ ਤੋਂ ਬਾਅਦ ਕੀ ਕ੍ਰਿਮੀਨਲ ਪ੍ਰੋਸੀਜਰਸ ਹੋ ਸਕਦੇ ਨੇ? well there's different forms of release। ਮੇਰਾ ਇਹ ਕਹਿਣ ਦਾ ਮਤਲਬ ਇਹ ਆ ਕਿ ਪੁਲਿਸ ਤੇ ਜਿਹੜੇ ਸਰਕਾਰੀ ਵਕੀਲ ਆ ਉਹਨਾਂ ਕੋਲ ਕੁਝ ਕਈ ਆਪਸ਼ਨਸ ਹੈਗੇ ਕਿ ਤੁਹਾਨੂੰ ਕਿਸ ਤਰੀਕੇ ਨਾਲ ਰਿਲੀਜ਼ ਕਰਨਾ ਆ। ਕਈ ਪਾਸੇ ਜਿੱਥੇ ਚਾਰजेस ਬਹੁਤ ਛੋਟੇ ਹੁੰਦੇ ਆ, ਬਹੁਤ ਮਾਮੂਲੀ ਹੁੰਦੇ ਆ, ਉਹਨਾਂ 'ਚ ਪੁਲਿਸ ਤੁਹਾਨੂੰ ਆਪ ਰਿਲੀਜ਼ ਕਰ ਸਕਦੀ ਹੈ ਔਨ ਅ ਪ੍ਰੋਮਿਸ ਟੂ ਅਪੀਅਰ। ਇਸ ਜਾਂ ਬਾਅਦ 'ਚ ਕਰਾਊਨ ਵੀ ਤੁਹਾਨੂੰ ਰਿਲੀਜ਼ ਕਰ ਸਕਦੀ ਹੈ ਜਾਂ ਉਹ ਤੁਹਾਡੇ ਲਈ ਬੇਲ ਹੀਅਰਿੰਗ ਰੱਖਦੇ ਆ। ਇਹ ਸਾਰੇ ਜਿਹੜੇ ਆਪਸ਼ਨਸ ਹੈ ਇਹਨਾਂ ਦਾ ਬੇਸਿਕਲੀ ਆਬਜੈਕਟਿਵ ਜਾਂ ਰਿਜ਼ਲਟ ਉਹ ਇਹ ਚਾਹੁੰਦੇ ਆ ਕਿ ਤੁਸੀਂ ਕੋਰਟ 'ਚ ਅਪੀਅਰ ਕਰੋ, ਰਾਈਟ? ਆਪਣੇ ਦਿਨ ਜਿਹੜੇ ਵੀ ਦਿਨ ਤੁਹਾਡੇ ਕੋਰਟ ਦੀ ਅਪੀਅਰੈਂਸ ਆ ਨਾ ਉਹਨਾਂ ਨੇ ਤੁਹਾਡੇ ਤੋਂ ਅੰਡਰਟੇਕਿੰਗ ਲੈ ਲਈ ਹੈ, ਉਹ ਇੱਕ ਪ੍ਰੋਮਿਸ ਆ ਕਿ ਤੁਸੀਂ ਅਪੀਅਰ ਕਰੋਗੇ। ਜੇ ਤਾਂ ਤੁਹਾਡੀ ਬੇਲ ਹੀਅਰਿੰਗ ਹੁੰਦੀ ਆ ਫਿਰ ਉਹ ਯੂਜੂਅਲੀ ਹੋਰ ਮੋਰ ਸੀਰੀਅਸ ਚਾਰजेस ਲਈ ਹੁੰਦੀ ਆ। ਉਹ ਇਸ ਲਈ ਹੁੰਦੀ ਆ ਕਿਉਂਕਿ ਹੁਣ ਕੋਰਟ ਇਹ ਡਿਟਰਮਿਨ ਕਰਨਾ ਚਾਹੁੰਦਾ ਕਿ ਕੀ ਤੁਹਾਨੂੰ ਰਿਲੀਜ਼ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ, ਰਾਈਟ? ਨਾਓ ਇੱਦਾਂ ਦੀ ਸਿਚੁਏਸ਼ਨਸ 'ਚ ਸਾਡੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਪਹਿਲਾਂ ਹੀ ਇੱਕ ਡਾਇਰੈਕਟਿਵ ਦਿੱਤਾ ਹੋਇਆ ਹੈ। ਸੁਪਰੀਮ ਕੋਰਟ ਦੀ ਇਹ ਰਾਏ ਸੀਗੀ ਬਹੁਤ ਸਾਲ ਪਹਿਲਾਂ ਕਿ ਦੇਖੋ ਜਿਸ ਬੰਦੇ ਤੇ ਆਪਾਂ ਚਾਰजेस ਪ੍ਰੂਵ ਨਹੀਂ ਕੀਤੇ, ਜਿੱਥੇ ਆਰੋਪ ਆਪਾਂ ਸਾਬਿਤ ਨਹੀਂ ਕਰ ਪਾਏ, ਉਹ ਸਿਚੁਏਸ਼ਨਸ 'ਚ ਉਹ ਵਿਅਕਤੀ ਨੂੰ ਪ੍ਰਿਜ਼ਨ 'ਚ ਜਾਂ ਜੇਲ੍ਹ 'ਚ ਰੱਖਣਾ ਗਲਤ ਆ ਕਿਉਂਕਿ ਉਹਨਾਂ ਤੇ ਜਿਹੜਾ ਕ੍ਰਾਈਮ ਆ, ਜਿਹੜੇ ਆਰੋਪ ਆ ਹਾਲੇ ਸਾਬਿਤ ਨਹੀਂ ਹੋਏ। ਸੋ ਹਰ ਵਿਅਕਤੀ ਦਾ ਇੱਕ ਤਰ੍ਹਾਂ ਦਾ ਇੱਕ ਅਧਿਕਾਰ ਆ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਜਲਦ ਤੋਂ ਜਲਦ ਕੀਤਾ ਜਾਵੇ ਤੇ ਉਹ ਆਪਣੇ ਪ੍ਰੋਮਿਸ ਤੇ ਕੋਰਟ ਅਪੀਅਰ ਕਰਨ ਤੇ ਅਪੀਅਰ ਕਰੀ ਜਾਣ ਜਿੰਨੀ ਵੀ ਉਹਨਾਂ ਦੀ ਲਗਾਤਾਰ ਡੇਟਾ ਹੋਣਗੀਆਂ। ਸੋ ਸਾਡਾ ਸਿਸਟਮ ਉਸ ਬਿਲੀਫ ਤੇ ਆ, ਉਸ ਪ੍ਰੋਮਿਸ ਤੇ ਬੇਲ ਦਾ ਸਿਸਟਮ ਉਸ ਪ੍ਰੋਮਿਸ ਤੇ ਬੇਸਡ ਆ। ਨਾਓ ਜੇ ਤਾਂ ਤੁਹਾਡੇ ਆਰੋਪ ਬਹੁਤ ਹੀ ਜ਼ਿਆਦਾ ਸੀਰੀਅਸ ਹੈ, now there's certain sections in the criminal code that put the onus on the individual to prove that they're worthy of bail, that they deserve bail। so ਇੱਥੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੁਝ ਇੱਦਾਂ ਦੇ ਆਰੋਪ ਹੈਗੇ ਕ੍ਰਿਮੀਨਲ ਕੋਰਟ 'ਚ, ਕੈਨੇਡਾ ਦੇ ਕ੍ਰਿਮੀਨਲ ਕੋਰਟ 'ਚ ਜਿਹੜੇ ਤੁਹਾਡੇ 'ਚ ਜ਼ਿੰਮੇਵਾਰੀ ਲਾ ਦਿੰਦੇ ਕਿ ਤੁਸੀਂ ਸਾਬਿਤ ਕਰੋ ਕਿ ਤੁਹਾਨੂੰ ਬੇਲ ਮਿਲਣੀ ਚਾਹੀਦੀ ਆ। ਸੋ ਉਹ ਬਹੁਤ ਸੀਰੀਅਸ ਚਾਰजेस ਆ, ਰਾਈਟ? ਇਨ ਦੋਜ਼ ਕੇਸਿਸ ਸਰਕਾਰ ਤੋਂ ਹਟ ਕੇ ਜ਼ਿੰਮੇਵਾਰੀ ਤੁਹਾਡੇ ਡਿਫੈਂਸ ਵਕੀਲ ਤੇ ਪੈ ਜਾਂਦੀ ਹੈ ਕਿ ਉਹ ਸਾਬਿਤ ਕਰੇ ਕਿ ਹਾਂ ਇਹ ਵਿਅਕਤੀ ਜੇ ਇਹਨੂੰ ਆਪਾਂ ਵਾਪਸ ਪਬਲਿਕ 'ਚ ਛੱਡ ਦਈਏ ਇਸ ਪ੍ਰੋਮਿਸ ਤੇ ਕਿ ਉਹ ਆਪਣੇ ਕੋਰਟ ਦੀ ਡੇਟਾ ਤੇ ਜਾਂ ਉਹਦਾ ਵਕੀਲ ਕੋਰਟ ਦੇ ਡੇਟਾ ਤੇ ਆਊਗਾ ਕਿ ਇਹ ਵਿਅਕਤੀ ਬਾਕੀ ਸਮਾਜ ਲਈ ਸੇਫ ਆ, ਕਿ ਇਹ ਵਿਅਕਤੀ ਭੱਜ ਕੇ ਤਾਂ ਨਹੀਂ ਚੱਲ ਜੂਗਾ, ਕਿ ਇਹ ਵਿਅਕਤੀ ਕਿਸੇ ਹੋਰ ਨੂੰ will they not harm them। ਸੋ ਇਹ ਸਾਰੇ ਫੈਕਟਰਸ ਕੋਰਟ ਕੰਸੀਡਰ ਕਰਦਾ ਆ ਕਿਉਂਕਿ ਅਗੇਨ ਕ੍ਰਾਈਮ ਬਹੁਤ ਸੀਰੀਅਸ ਹੁੰਦਾ ਆ। ਬਟ ਲਾਈਕ ਆਈ ਸੈਡ ਬਿਫੋਰ ਜਿੱਥੇ ਕ੍ਰਾਈਮ ਘੱਟ ਸੀਰੀਅਸ ਆ ਉੱਥੇ ਉਹ ਜ਼ਿੰਮੇਵਾਰੀ ਉਹ ਓਨਸ ਸਰਕਾਰ ਦਾ ਆ। ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਪ੍ਰੂਵ ਕਰਨ ਕਿ ਇਹ ਬੰਦੇ ਤੇ ਜਾਂ ਇਹ ਵਿਅਕਤੀ ਤੇ ਇਹਨੂੰ ਨਹੀਂ ਛੱਡਣਾ ਚਾਹੀਦਾ। ਪਰ ਜਨਰਲੀ ਜਿੱਥੇ ਚਾਰजेस ਛੋਟੇ ਹੁੰਦੇ ਆ ਹਰ the judge is looking to release the individual। so ਹਰ ਵਿਅਕਤੀ ਨੂੰ ਬੇਲ ਮਿਲਦੀ ਆ ਜੇ ਤਾਂ ਉਹ ਰਿਪੀਟ ਅਫੈਂਡਰ ਨੇ ਜਾਂ ਫਿਰ ਵੀ ਚਾਰजेस
ਫਿਰ ਵੀ ਸੀਰੀਅਸ ਆ ਜੀ but they don't amount to the highest charges of the criminal code ਜੀ ਉਹ ਸਿਚੁਏਸ਼ਨਸ 'ਚ ਵਿਅਕਤੀ ਤੇ ਕੰਡੀਸ਼ਨਸ ਵੀ ਪੈਂਦੀਆਂ ਆ ਜੀ ਸੋ ਕੰਡੀਸ਼ਨਸ ਕਿੱਦਾਂ ਦੀਆਂ ਹੁੰਦੀਆਂ ਆ ਕੰਡੀਸ਼ਨਸ ਹੁੰਦੀਆਂ ਆ ਕਿ ਉਹ ਵਿਅਕਤੀ ਨੂੰ ਕਈ ਵਾਰੀ ਇੱਕ ਸ਼ੋਰਟੀ ਰੱਖਣਾ ਪੈਂਦਾ ਆ ਜੀ ਸ਼ੋਰਟੀ ਇੱਕ ਹੋਰ ਇਨਸਾਨ ਹੁੰਦਾ ਆ ਜਿਹੜਾ ਇਹ ਮੇਕ ਸ਼ੋਰ ਕਰੂਗਾ ਕਿ ਜਦੋਂ ਇਹ ਵਿਅਕਤੀ ਬਾਹਰ ਰਿਲੀਜ਼ ਕੀਤਾ ਜਾਊਗਾ ਜਿੱਤੇ ਆਰੋਪ ਹੈਗੇ ਨੇ ਉਹ ਕਿਸੇ ਤਰੀਕੇ ਨਾਲ they're not going to reoffend ਉਹ ਕਿਸੇ ਤਰੀਕੇ ਨਾਲ ਕਾਨੂੰਨ ਨੂੰ ਫਿਰ ਤੋਂ ਤੋੜ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਗੇ ਜਾਂ ਉਹਨੂੰ ਤੋੜਨ ਅੱਗੇ ਨਹੀਂ ਜਾਂ ਉਹ ਵਿਅਕਤੀ ਆਪਣੀ ਡੇਟਾ ਤੇ ਮੌਜੂਦ ਹੋਣਗੇ ਕੋਰਟ ਔਰ ਉਹ ਵਿਅਕਤੀ ਦੇਸ਼ ਨੂੰ ਜਾਂ ਆਪਣੀ ਜੁਰਿਸਡਿਕਸ਼ਨ ਨੂੰ ਛੱਡ ਕੇ ਨਹੀਂ ਜਾਣਗੇ ਸੋ ਇਹ ਸ਼ੋਰਟੀ ਕੋਰਟ 'ਚ ਇਹ ਪ੍ਰੋਮਿਸ ਕਰਦਾ ਹੈ ਸੋ ਇਹ ਬੰਦਾ ਜਾਂ ਇਨਸਾਨ ਜੋ ਹੁੰਦਾ ਆ they're clean right ਕੋਰਟ ਦੀ ਨਜ਼ਰਾਂ 'ਚ ਇਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਆ ਇਹਨਾਂ ਨੇ ਕੁਝ ਨਹੀਂ ਕੀਤਾ they're just somebody who knows the charged individual so in that scenario ਕੋਰਟ ਇਹਨਾਂ ਤੇ ਵਿਸ਼ਵਾਸ ਕਰਦਾ ਆ ਤੇ ਕੋਰਟ ਇਹਨਾਂ ਦੀ ਵੀ ਅੰਡਰਟੇਕਿੰਗ ਦਿੰਦਾ ਆ ਕਿ ਇਹ ਉਸ ਬੰਦੇ ਨੂੰ ਔਨ ਟਰੈਕ ਰੱਖਣਗੇ ਨਾਓ ਹੁਣ ਕਈ ਵਾਰੀ ਕੋਰਟ ਇਹਨਾਂ ਤੋਂ ਇੱਕ ਕੈਸ਼ ਪ੍ਰੋਮਿਸ ਵੀ ਲੈਂਦਾ ਆ ਇਹਨਾਂ ਨੂੰ ਕੈਸ਼ ਦੇਣੀ ਨਹੀਂ ਪੈਂਦੀ ਐਸ ਬੇਲ ਬਟ ਇਹਨਾਂ ਨੂੰ ਕਹਿ ਦਿੰਦਾ ਕੋਰਟ ਕਿ ਲੋਕ ਜੇ ਤਾਂ ਸ਼ੋਰਟੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਊਗਾ ਦੈਨ ਉਹਨੂੰ ਇੰਨੇ ਪੈਸੇ ਦੇਣੇ ਪੈਣਗੇ ਫੋਰਫਿਟ ਕਰਨੇ ਪੈਣਗੇ ਉਹ ਹੋ ਸਕਦੇ $2,000 $3,000 ਬਟ ਇਹ ਸਾਰੇ ਚੀਜ਼ ਦਾ ਐਕਸਪਲੇਨੇਸ਼ਨ ਤੋਂ what I want to get across is ਕਿ ਸਾਡੀ ਜਿਹੜੀ ਇੱਥੇ ਕੈਨੇਡਾ 'ਚ ਬੇਲ ਦਾ ਜੋ ਸਿਸਟਮ ਆ ਉਹ ਇੰਡੀਆ ਨਾਲੋਂ ਅਲੱਗ ਆ ਰਾਈਟ ਇੰਡੀਆ 'ਚ ਸਾਡੇ ਕੋਲ ਕੈਸ਼ ਬੇਲ ਸਿਸਟਮ ਹੈਗਾ ਤੇ ਜਦੋਂ ਕੋਈ ਵਿਅਕਤੀ ਉਹ ਕੈਸ਼ ਨਹੀਂ ਦੇ ਸਕਦਾ ਤੇ ਉਹਨੂੰ ਆਪਾਂ ਜੇਲ੍ਹ 'ਚ ਹੀ ਰੱਖਦੇ ਆ ਐਂਡ ਇੰਡੀਆ 'ਚ ਮੈਜੋਰਟੀ ਜਿਹੜੇ ਆਪਣੇ ਕੈਦੀ ਹੈਗੇ ਆ they are of that nature ਉਹਨਾਂ ਨੂੰ ਬੇਲ ਹੀ ਨਹੀਂ ਮਿਲੀ ਰਾਈਟ ਸੋ ਬਟ ਇੱਥੇ ਕੈਨੇਡਾ 'ਚ ਸਾਡਾ ਉਹਦੇ ਬੇਲ ਦੇ ਰਿਗਾਰਡਿੰਗ ਜਿਹੜੇ ਵਿਊਜ਼ ਆ they're very different ਸਾਡੇ ਰਾਏ ਇਹ ਆ ਕਿ ਸੁਪਰੀਮ ਕੋਰਟ ਨੇ ਹੀ ਤੈਅ ਕੀਤਾ ਸੀਗਾ ਕਿ ਬੇਲ ਹਰ ਵਿਅਕਤੀ ਦੀ it's their right almost and ਜੇ ਉਹਨਾਂ ਤੋਂ ਇਹ ਰਾਈਟ ਆਪਾਂ ਖੋਣਾ ਆ then ਸਰਕਾਰ ਜਾਂ ਤਾਂ ਉਸ ਬੰਦੇ ਨੇ ਬਹੁਤ ਹੀ ਵੱਡਾ ਕ੍ਰਾਈਮ ਕੀਤਾ ਹੋਊਗਾ ਜਾਂ ਬਹੁਤ ਵੱਡੇ ਆਰੋਪ ਆ ਜਾਂ ਸਰਕਾਰ ਪ੍ਰੂਵ ਕਰੇ ਕਿ ਹਾਂ ਇਸ ਬੰਦੇ ਤੇ ਇਹਨੂੰ ਛੱਡ ਤਾਂ ਰਹੇ ਆ ਜਾਂ ਇਸ ਔਰਤ ਨੂੰ ਛੱਡ ਤਾਂ ਰਹੇ ਆ ਬਟ ਇਹਨਾਂ ਤੇ ਅਸੀਂ ਇਹ ਕੰਡੀਸ਼ਨਾਂ ਪਾਉਣੀਆਂ ਜੀ ਤੇਜਵੀਰ ਜੀ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਇੱਕ ਬੰਦਾ ਕ੍ਰਾਈਮ ਕਰ ਦਿੰਦਾ ਹੈ ਉਸ ਤੋਂ ਬਾਅਦ ਬੇਲ ਲੈਣ ਦੇ ਲਈ ਕਿੰਨਾ ਕੁ ਟਾਈਮ ਲੱਗਦਾ ਕੈਨੇਡਾ ਦੇ ਵਿੱਚ Well, bail hearing jald to jald hundi hai. Generally, court has it the very next day. So again, ਉਹਦੇ ਮਕਸਦ ਇਹੀ ਆ ਕਿ ਜਿਹੜੇ ਵਿਅਕਤੀ ਤੇ ਆਪਾਂ ਚਾਰजेस ਹਾਲੇ ਪ੍ਰੂਵ ਨਹੀਂ ਕੀਤੇ ਜਿੱਤੇ ਆਰੋਪ ਸਾਬਿਤ ਨਹੀਂ ਹੋਏ ਉਹਨੂੰ ਆਪਾਂ ਘੱਟ ਤੋਂ ਘੱਟ ਟਾਈਮ ਇਨ ਪ੍ਰਿਜ਼ਨ ਰੱਖੀਏ ਜੇਲ੍ਹ ਰੱਖੀਏ ਕਿਉਂਕਿ ਹਾਲੇ ਪਤਾ ਨਹੀਂ ਉਹਨਾਂ ਨੇ ਕੀਤਾ ਕਿ ਨਹੀਂ ਕੀਤਾ ਤੇ ਕਿੰਨੇ ਕੁ ਪੈਸੇ ਲੱਗਦੇ ਆ ਬੇਲ ਲੈਣ ਦੇ ਵਿੱਚ Well, ਇੱਥੇ generally in the bigger cities, ਕਈ ਹਜ਼ਾਰਾਂ ਡਾਲਰ ਲੱਗ ਜਾਂਦੇ ਆ for a lawyer to do your bail. It could be anywhere in the thousands. Generally less than 10,000, but ਜੇ ਤੁਹਾਡੇ ਤੇ ਆਰੋਪ ਬਹੁਤ ਵੱਡੇ ਆ and ਤੁਸੀਂ ਵਕੀਲ ਵੀ ਬਹੁਤ ਵੱਡਾ ਕੀਤਾ ਹੈ then I can see the charges being very high too. So it is a very expensive process. ਤੇ ਇਹ ਇੱਕ ਬਹੁਤ ਵੱਡਾ ਕਾਰਨ ਆ ਕਿ ਅਸੀਂ we share this knowledge ਆਪਣੀ ਕਮਿਊਨਿਟੀ ਦੇ ਨਾਲ ਕਿਉਂਕਿ ਦੇਖੋ ਜਿਹੜੇ ਤਾਂ ਸਾਡੇ ਬੱਚੇ ਆ ਲੋਕ ਜਿਹੜੇ ਬਾਹਰੋਂ ਆਏ ਆ ਇੰਡੀਆ ਤੋਂ ਆਏ ਆ ਜਿਨ੍ਹਾਂ ਕੋ ਹਾਲੇ ਇੱਥੇ ਪਰਮਨੈਂਟ ਸਟੇਟਸ ਨਹੀਂ ਹੈ ਜਾਂ ਸਿਟੀਜ਼ਨਸ਼ਿਪ ਨਹੀਂ ਆ ਉਹਨਾਂ ਲਈ ਕਈ ਕਾਨੂੰਨੀ ਸਹੂਲਤਾਂ ਉਹਨਾਂ ਨੂੰ ਅਵੇਲੇਬਲ ਨਹੀਂ ਹੈਗੀਆਂ ਸੋ ਉਹਨਾਂ ਲਈ it's very hard and it's more important ਕਿ ਉਹ ਇਹ ਚੀਜ਼ਾਂ ਤੋਂ ਬਚ ਕੇ ਰਹਿਣ right so because ਉਹਨਾਂ ਤੇ ਜਦੋਂ ਇਹ ਆਰੋਪ ਆਉਂਦੇ ਆ the consequences ਬਹੁਤ ਵੱਡੇ ਹੁੰਦੇ ਆ ਜੀ ਬਿਲਕੁਲ ਤੇ ਤੇਜਵੀਰ ਜੀ ਜੇਕਰ ਕਿਸੇ ਨੂੰ ਜ਼ਮਾਨਤ ਨਾ ਮਿਲੇ ਬਾਈ ਚਾਂਸ ਅਗਰ ਜ਼ਮਾਨਤ ਨਾ ਦਿੱਤੀ ਜਾਵੇ ਤਾਂ ਉਸ ਤੋਂ ਬਾਅਦ ਕੀ ਪ੍ਰੋਸੀਜਰ ਹੁੰਦਾ ਆ Well, ਜੇ ਤਾਂ ਜ਼ਮਾਨਤ ਤੁਹਾਨੂੰ ਨਹੀਂ ਮਿਲਦੀ now ਕਿਹੜੇ ਕਾਰਨ ਨਹੀਂ ਮਿਲੀ ਤੁਹਾਨੂੰ ਸੋ ਉਹ ਹੋਊਗਾ ਲੈਟਸ ਸੇ ਜਾਂ ਤਾਂ ਤੁਹਾਨੂੰ ਸ਼ੋਰਟੀ ਦੀ ਲੋੜ ਆ ਜਾਂ ਤਾਂ ਲੈਟਸ ਸੇ ਜੱਜ ਇਹ ਵਿਸ਼ਵਾਸ ਨਹੀਂ ਕਰਦਾ ਕਿ ਤੁਸੀਂ ਤੁਹਾਨੂੰ ਜੇ ਰਿਲੀਜ਼ ਕੀਤਾ ਜਾਊਗਾ ਤੇ ਤੁਸੀਂ ਆਪਣੀ ਕੰਡੀਸ਼ਨਾਂ ਵਾਇਲੇਟ ਨਹੀਂ ਕਰੋਗੇ ਕੰਡੀਸ਼ਨਾਂ ਹੋਣ ਕੀਆਂ ਕਿ ਤੁਸੀਂ ਬੀ ਆਫ ਗੁੱਡ ਬਿਹੇਵੀਅਰ ਤੁਸੀਂ ਤੁਹਾਡੇ ਤੇ ਕਰਫਿਊ ਲਾ ਸਕਦੇ ਆ ਤੁਹਾਨੂੰ ਕਹਿ ਸਕਦੇ ਕਿ ਤੁਸੀਂ ਐਂਕਲ ਮੋਨੀਟਰ ਪਾ ਕੇ ਬੈਠੋ ਸੋ ਮੋਨੀਟਰ ਕਰੋਗੇ ਤੁਸੀਂ ਕਿੱਥੇ ਜਾ ਰਹੇ ਹੋ ਕਿਹੜੀ ਜੁਰਿਸਡਿਕਸ਼ਨ 'ਚ ਹੋ ਤੁਸੀਂ ਭੱਜ ਕੇ ਤਾਂ ਨਹੀਂ ਨਿਕਲ ਗਏ ਸੋ ਜੇ ਜੱਜ ਨੂੰ ਨਹੀਂ ਵਿਸ਼ਵਾਸ ਕਿ ਤੁਸੀਂ ਇਹ ਕੰਡੀਸ਼ਨਾਂ
ਫੋਲੋ ਕਰੋਗੇ ਦੈਨ ਉਹਨਾਂ ਨੇ ਤੁਹਾਨੂੰ ਰੱਖ ਲੈਣਾ ਐਂਡ ਜੇ ਤੁਹਾਨੂੰ ਰੱਖ ਲਿਆ then ਜਦ ਤੱਕ ਤੁਹਾਡੀ ਸ਼ੋਰਟੀ ਅਰੇਂਜ ਨਹੀਂ ਹੁੰਦੀ then ਜਦ ਤੱਕ ਤੁਸੀਂ ਅੰਦਰ ਹੀ ਹੋ so we see many times folks ਜਿਹੜੇ ਬੇਵਜ੍ਹਾ ਨਾ ਬੇਵਜ੍ਹਾ really but ਜਿਨ੍ਹਾਂ ਨੂੰ ਸਿਰਫ ਸ਼ੋਰਟੀ ਦੀ ਘਾਟ ਕਰਕੇ ਉਹ ਕਈ ਮਹੀਨੇ in prison so the problem with that is ਕਿ ਜੇ ਸਿਰਫ ਉਹ ਇੱਕ ਇਹੋ ਜਿਹੇ ਵਿਅਕਤੀ ਨੂੰ ਜਾਣਦੇ ਜਿਨ੍ਹਾਂ ਕੋਲ decent standing hundi in the community, not just good to do person that has some time to supervise them, they would be out of prison. But again, ida the situation hunde a so ਇਹੋ ਜਿਹੇ ਕਾਰਨ ਲਈ ਵੀ ਲੋਕੀ ਅੰਦਰ ਆ and then obviously for the bigger charges ਜੇ ਤਾਂ ਤੁਹਾਡੇ ਤੇ terrorism ਦੇ charges ਆ okay now ਤੁਹਾਡੇ ਤੇ ਉਹਨੇ ਸੀਗੀ ਬੇਲ ਹੀਅਰਿੰਗ 'ਚ ਕਿ ਤੁਸੀਂ ਸਾਬਿਤ ਕਰੋ ਕਿ ਜੇ ਤੁਹਾਨੂੰ ਰਿਲੀਜ਼ ਕੀਤਾ ਜਾਊਗਾ ਤੇ ਤੁਸੀਂ you won't violate any of your conditions that ਤੁਸੀਂ ਨਹੀਂ ਸਾਬਤ ਕਰ ਪਾਏ now ਇਹੋ ਜਿਹੇ ਵਿਅਕਤੀ ਵੀ ਹੈਗੇ ਆ in prison right so all these people ਉਹ ਆਪਣੇ ਟ੍ਰਾਇਲ ਦੀ ਵੇਟ ਕਰ ਰਹੇ ਆ right so ਜਦ ਤੱਕ ਟ੍ਰਾਇਲ ਨਹੀਂ ਹੁੰਦਾ ਉਹ ਜੇਲ੍ਹ 'ਚ ਨੇ ਜੀ ਤੇ ਜਦੋਂ ਬੇਲ ਮਿਲ ਜਾਂਦੀ ਆ ਤਾਂ ਉਸ ਤੋਂ ਬਾਅਦ ਟਰੈਵਲ ਕਰ ਸਕਦੇ ਨੇ ਕਿ ਕੈਨੇਡਾ ਦੇ ਵਿੱਚ ਇਦਾਂ ਪੋਸੀਬਲ ਹੈ ਕਿ ਟਰੈਵਲ ਕਰ ਸਕਦੇ ਨੇ They can travel within Canada ਕਈ ਵਾਰੀ ਉਹਨਾਂ ਤੇ ਹੋਰ restriction ਹੁੰਦੀ ਆ that depends on the bail condition ਕਿ ਉਹ ਇੱਕ ਹੋਰ ਹੀ ਬਹੁਤ ਹੀ localized jurisdiction 'ਚ ਉਹਨਾਂ ਨੇ ਰਹਿਣਾ ਆ but many times for the very small charges ਤੁਸੀਂ ਜਾ ਸਕਦੇ ਹੋ again ਕਰਾਉਣ ਦੇ ਨਾਲ ਪਹਿਲਾਂ ਸਲਾਹ ਕਰ ਲੈਣੀ is always very good ਕਿ ਅਸੀਂ ਇੰਨਾ ਟਰੈਵਲ ਕਰਨਾ they're okay generally ਜੇ ਤੁਹਾਡੇ ਕੋਲ ਬਹੁਤ small charges ਆ ਤੇ ਤੁਹਾਡੇ ਕੋਲ ਵਕੀਲ ਹੈਗਾ that's retained ਉਹਨਾਂ ਨੇ ਇਸ ਵਿਸ਼ਵਾਸ ਤੁਹਾਨੂੰ they're going to let you go that okay ਠੀਕ ਹੈ ਤੁਹਾਡੇ ਵਕੀਲ ਨੇ ਤਾਂ ਹਰ ਤਰੀਕ ਤੇ ਆਈ ਜਾਣਾ right so ਜਦ ਤੱਕ ਤੁਹਾਡਾ ਟ੍ਰਾਇਲ ਨਹੀਂ ਹੈਗਾ so but I would recommend ਕਿ obviously ਜਦ ਤੱਕ ਤੁਹਾਡੇ ਤੇ charges ਹੈਗੇ ਨੇ ਤੁਸੀਂ ਉੱਥੇ ਟਿਕ ਕੇ ਬੈਠੇ ਰਹੋ ਤੇ ਬੇਲ ਦੀਆਂ ਕੀ ਕੰਡੀਸ਼ਨਸ ਹੁੰਦੀਆਂ ਨੇ ਬੇਲ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ ਕਿ well there's many different kinds right ਕੋਰਟ ਇਹੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣੇ ਡੇਟਾ ਤੇ ਆਉਣਾ ਆ ਤੇ ਤੁਸੀਂ ਕਿਸੇ ਹੋਰ ਨੂੰ ਜਾਂ ਸੋਸਾਇਟੀ ਨੂੰ ਹਾਰਮ ਨਹੀਂ ਦੇਣੀ ਕਿਸੇ ਤਰੀਕੇ ਦੀ so the way they do that is they make sure ਕਿ ਜਿਹੜਾ ਆਰੋਪੀ ਹੈਗਾ ਆ ਉਹ ਤੇ ਉਹ ਕਿਸੇ ਵੀ ਤਰੀਕੇ ਦਾ ਕੰਟਰੋਲ ਐਕਸਰਸਾਈਜ਼ ਕਰਨ ਸੋ ਤੁਹਾਨੂੰ ਕਹਿਣਗੇ ਕਿ ਜੇ ਤਾਂ ਤੁਹਾਡੇ ਤੇ ਬਹੁਤ ਸੀਰੀਅਸ ਤੁਸੀਂ ਵਾਇਲੈਂਟ ਕ੍ਰਾਈਮ ਕੀਤਾ ਹੈ ਸੋ ਦੇ ਵਿਲ ਮੇਕ ਸ਼ੋਰ ਕਿ ਤੁਸੀਂ ਬਾਹਰ ਨਹੀਂ ਜਾਣਾ ਬਹੁਤਾ ਰਾਈਟ ਕਿ ਜਿਹੜਾ ਤੁਹਾਡਾ ਸ਼ੋਰਟੀ ਆ ਉਹ ਇਹ ਪ੍ਰੋਮਿਸ ਦੇਵੇ ਕਿ ਤੁਸੀਂ ਜ਼ਿਆਦਾਤਰ ਘਰ ਹੀ ਰਹਿਣਾ ਤੁਸੀਂ ਬਾਹਰ ਜਾਣਾ ਸਿਰਫ ਲੈਟਸ ਸੇ ਕੰਮ ਲਈ ਜਾਂ ਆਪਣੇ ਸਕੂਲ ਲਈ ਜੇ ਤਾਂ ਤੁਹਾਡੇ ਤੇ ਤੁਸੀਂ ਡੋਮੈਸਟਿਕ ਵਾਇਲੈਂਸ ਦਾ ਸਿਚੁਏਸ਼ਨ ਆ ਕਿ ਤੁਹਾਡੀ ਲੜਾਈ ਹੋਈ ਆਪਣੇ ਸਪਾਊਸ ਦੇ ਨਾਲ ਦੈਨ ਤੁਹਾਡੇ ਤੇ ਆਟੋਮੈਟਿਕ ਕੰਡੀਸ਼ਨਾਂ ਪੈ ਜਾਂਦੀਆਂ ਕਿ ਤੁਸੀਂ ਆਪਣੇ ਸਪਾਊਸ ਨਾਲ ਨਹੀਂ ਗੱਲ ਕਰ ਸਕਦੇ ਤੇ ਤੁਸੀਂ ਉਸ ਜਗ੍ਹਾ ਨਹੀਂ ਜਾ ਸਕਦੇ ਜਿੱਥੇ ਲੜਾਈ ਹੋਈ ਰਾਈਟ ਸੋ ਇਹੋ ਜਿਹੀਆਂ ਕੰਡੀਸ਼ਨਾਂ ਹੁੰਦੀਆਂ they're always all related to the court exercising some type of control over you now ਇਹ ਜ਼ਿੰਮੇਵਾਰੀ ਹੁੰਦੀ ਹੈ ਤੁਹਾਡੇ ਡਿਫੈਂਸ ਵਕੀਲ ਦੀ ਕਿ ਉਹ ਤੁਹਾਡੀ ਸਿਚੁਏਸ਼ਨ ਨੂੰ ਸਮਝੇ ਤੇ ਇਹਨਾਂ ਕੋਰਟ ਦੇ ਨਾਲ ਲੜ ਲਵੇ ਕਿ ਜਿਹੜੀਆਂ ਕੰਡੀਸ਼ਨਾਂ ਤੁਹਾਡੇ ਤੇ ਜ਼ਿਆਦਾ ਬੰਦਿਸ਼ ਪਾਉਂਦੀਆਂ ਉਹਨਾਂ ਨੂੰ ਹਟਾ ਦੇਵੇ ਰਾਈਟ ਸੋ ਜਿੱਥੇ ਫੋਰ ਐਗਜ਼ਾਮਪਲ ਐਂਕਲ ਮੋਨੀਟਰ ਤੁਹਾਡਾ ਵਕੀਲ ਹਟਾ ਸਕਦਾ ਹੈ ਉਹਨੂੰ ਹਟਾਉਣੀ ਚਾਹੀਦੀ ਹੈ ਕਿਉਂਕਿ ਐਂਕਲ ਮੋਨੀਟਰ ਦਾ ਖਰਚਾ ਤੁਹਾਡੇ ਤੇ ਪੈ ਜਾਂਦਾ ਹੈ ਰਾਈਟ ਸੋ ਤੁਹਾਨੂੰ ਹੀ ਜਿਹੜੀ ਐਂਕਲ ਮੋਨੀਟਰ ਵਾਲੀ ਕੰਪਨੀ ਆ ਉਹਨਾਂ ਨੂੰ ਪੇ ਕਰਨਾ ਪੈਂਦਾ ਹੈ ਤਾਂ ਕਿ ਉਹ ਤੁਹਾਡੇ ਤੇ ਐਂਕਲ ਮੋਨੀਟਰ ਲਾਉਣ ਦੈਨ ਮੰਥਲੀ ਉਹਦੀ ਫੀ ਹੁੰਦੀ ਆ ਐਂਡ ਔਨ ਟੌਪ ਆਫ ਦੈਟ ਜੇ ਤਾਂ ਤੁਸੀਂ ਕਿਤੇ ਕੰਮ ਲਈ ਜ਼ਿਆਦਾ ਦੇਰ ਬਾਹਰ ਰਹਿ ਗਏ ਸਕੂਲ ਲਈ ਕਿਤੇ ਹੋਰ ਚੱਲ ਗਏ ਤੇ ਉਹ ਐਂਕਰ ਮੋਨੀਟਰ ਬਚ ਪਿਆ ਐਂਡ ਤੁਹਾਡੇ ਲਈ ਹੋਰ ਪੰਗਾ ਕਿਉਂਕਿ ਹੁਣ ਕਰਾਊਨ ਨੂੰ ਲੱਗਣਾ ਕਿ ਤੁਸੀਂ ਬੇਲ ਦੀ ਕੰਡੀਸ਼ਨ ਵਾਇਲੇਟ ਕੀਤੀ ਹੈ ਸੋ there's many different things ਜਿਹੜਾ ਇੱਕ good ਜਾਂ competent defense ਵਕੀਲ ਤੁਹਾਡੇ ਲਈ can accomplish for you and those are some of the things ਜੀ ਤੇ ਜੇਕਰ ਕੋਈ ਬੇਲ ਤੇ ਆਇਆ ਹੋਇਆ ਆ ਬਾਹਰ ਤੇ ਉਸ ਤੋਂ ਬਾਅਦ ਉਹ ਫਿਰ ਤੋਂ ਕ੍ਰਾਈਮ ਕਰ ਦੇਵੇ ਬੇਲ ਤੇ ਆਏ ਹੋਏ ਤਾਂ ਉਸ ਤੋਂ ਬਾਅਦ ਕੀ ਫਿਰ ਤੋਂ ਸਜ਼ਾ ਮਿਲਦੀ ਹੈ ਫਿਰ ਬੇਲ ਮਿਲ ਸਕਦੀ ਹੈ ਦੁਬਾਰਾ well ਬੇਲ ਫਿਰ ਔਖੀ ਹੋ ਜਾਂਦੀ ਹੈ ਰਾਈਟ ਸੋ ਇਟ ਡਿਪੈਂਡਸ ਕਿ ਜਿਹੜਾ ਵਿਅਕਤੀ ਆ ਆਰੋਪੀ ਆ ਉਹਨੇ ਕਿਹੋ ਜਿਹਾ ਕ੍ਰਾਈਮ ਕੀਤਾ ਬਾਅਦ ਚ ਰਾਈਟ ਜੇ ਤਾਂ ਉਹ ਵਾਇਲੈਂਟ ਕ੍ਰਾਈਮ ਲਈ ਪਹਿਲਾਂ ਹੀ ਉਹ ਤੇ ਆਰੋਪ ਸੀਗੇ ਤੇ ਉਹਨੇ ਬਾਹਰ ਬੇਲ ਤੇ ਫਿਰ ਤੋਂ ਇੱਕ ਵਾਇਲੈਂਟ ਕ੍ਰਾਈਮ ਕਰਤਾ ਦੈਨ ਇੱਕ ਜੱਜ ਲਈ ਉਹਨੂੰ ਫਿਰ ਤੋਂ ਰਿਲੀਜ਼ ਕਰਨਾ ਬਹੁਤ ਔਖਾ ਹੋ ਜਾਣਾ ਰਾਈਟ
ਬਟ ਆਪਾਂ ਦੇਖਦੇ ਹਾਂ ਇੱਥੇ ਕਈ ਪ੍ਰੋਗਰੈਸਿਵ ਜੱਜਸ ਆ ਜਾਂ ਕਈ ਹੀ ਲੀਨੀਅੰਟ ਜੱਜਸ ਨੇ ਜਿਹੜੇ ਫਿਰ ਤੋਂ ਦੇ ਵੀ ਦਿੰਦੇ ਆ ਕਿਉਂਕਿ ਅਗੇਨ ਉਹਨਾਂ ਤੇ ਜਿਹੜੀ ਸੁਪਰੀਮ ਕੋਰਟ ਦੀ ਬਾਈਂਡਿੰਗ ਰੂਲਿੰਗ ਆ ਫਰਮ ਐਂਟਿਚ ਜਿਹੜਾ ਉਹਨਾਂ ਦਾ ਰਾਏ ਆ that says that ਬੇਲ ਹਰੇਕ ਨੂੰ ਮਿਲਣੀ ਚਾਹੀਦੀ ਆ ਕਿਉਂਕਿ ਹਾਲੇ ਉਹਨਾਂ ਤੇ ਆਰੋਪ ਸਾਬਿਤ ਨਹੀਂ ਹੋਏ ਸੋ ਅਗੇਨ ਜੇ ਤਾਂ ਤੁਸੀਂ ਫਿਰ ਤੋਂ ਹੀ ਕ੍ਰਾਈਮ ਕਰ ਦਿੰਦੇ ਹੋ then the judges have reason to keep you in jail until you have a trial date ਜੀ ਤੇ ਔਨ ਦੀ ਸਪੌਟ ਬੇਲ ਮਿਲ ਜਾਂਦੀ ਹੈ ਜਿਵੇਂ ਜੇਕਰ ਇੰਟਰਨੈਸ਼ਨਲ ਸਟੂਡੈਂਟਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਇੱਦਾਂ ਦੇ ਕੇਸਿਸ ਆਉਂਦੇ ਨੇ ਕਿ ਪੁਲਿਸ ਉਹਨਾਂ ਨੂੰ ਫੜਦੀ ਹੈ ਪਰ ਉਹਨਾਂ ਨੂੰ ਔਨ ਦੀ ਸਪੌਟ ਹੀ ਛੱਡ ਦਿੱਤੀ ਜਾਂਦੀ ਹੈ ਉਹਦਾ ਕੀ ਮਤਲਬ ਹੁੰਦਾ ਹੈ well that's one of the ਆਪਸ਼ਨਸ ਜਿਹੜੀਆਂ ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਸਮਾਲ ਕ੍ਰਾਈਮ ਹੁੰਦੇ ਆ ਜਾਂ ਕੁਆਜ਼ੀ ਕ੍ਰਾਈਮ ਹੁੰਦੇ ਆ ਲੈਟਸ ਸੇ ਉਹ ਕ੍ਰਿਮੀਨਲ ਕੋਡ ਦੇ ਕ੍ਰਾਈਮ ਨਹੀਂ ਹੁੰਦੇ ਆ ਉਹ ਪ੍ਰੋਵਿੰਸ਼ੀਅਲ ਕਿਸੇ ਸਟੈਚੂਟ ਤੇ ਅਫੈਂਸ ਹੁੰਦੇ ਆ ਜਿੱਦਾਂ ਆਪਣਾ ਹਾਈਵੇ ਟ੍ਰੈਫਿਕ ਐਕਟ ਅਫੈਂਸ ਆ ਉਹਨਾਂ 'ਚ ਪੁਲਿਸ ਕੋਲ ਆਪਸ਼ਨ ਹੁੰਦੀ ਆ ਕਿ ਉਹ ਤੁਹਾਨੂੰ ਟਿਕਟ ਦੇ ਕੇ ਜਾਂ ਪ੍ਰੋਮਿਸ ਟੂ ਅਪੀਅਰ ਦੀ ਅੰਡਰਟੇਕਿੰਗ ਦੇ ਕੇ ਉਹ ਦੇ ਕੇ ਤੁਹਾਨੂੰ ਕਹਿ ਦੇਣ ਕਿ ਠੀਕ ਆ ਆਇਆ ਤੁਹਾਡੀ ਕੋਰਟ ਦੀ ਡੇਟ ਇੱਥੇ ਪੇਸ਼ ਹੋ ਜਿਓ ਜੇ ਤੁਸੀਂ ਨਹੀਂ ਹੁੰਦੇ ਦੈਨ ਅਗੇਨ ਤੁਹਾਡੇ ਤੇ ਉਹ ਪੈਨਲਟੀਜ਼ ਦੂਜੀਆਂ ਚੀਜ਼ਾਂ it all gets exacerbated right ਉਹ ਵੱਧ ਹੀ ਜਾਂਦਾ ਆ so the main incentive you have ਜਾਂ ਉਸ ਚੀਜ਼ ਨਾਲ ਅਬਾਈਡ ਕਰਨ ਦਾ ਤੁਹਾਡਾ ਇਹ ਕਾਰਨ ਹੁੰਦਾ ਹੈ ਕਿ ਤੁਸੀਂ ਹੋਰ ਪੈਨਲਟੀਜ਼ ਨਹੀਂ ਖਾਣੀਆਂ ਤੁਸੀਂ ਹੋਰ ਫੀਸ ਨਹੀਂ ਖਾਣੀਆਂ ਰਾਈਟ ਸੋ then they know it's okay but ਜਦੋਂ crime ਹੁੰਦਾ ਆ and the charges are prison the sentence they seek is prison ਜਿਹੜੇ ਪੁਲਿਸ ਵਾਲੇ ਆ then ਉਹਨਾਂ ਨੂੰ ਪਤਾ ਕਿ ਸਿਰਫ ਪੈਸੇ ਨਾਲ ਤੁਹਾਨੂੰ ਇੱਕ ਤਰੀਕੇ ਨਾਲ incentivize ਨਹੀਂ ਕੀਤਾ ਜਾ ਸਕਦਾ so the way they make sure ਕਿ ਤੁਸੀਂ ਅਪੀਅਰ ਕਰੋਗੇ is they say ਕਿ look ਤੁਹਾਡੀ freedom on the line ਹੈ ਜੀ ਤੁਹਾਡੇ ਤੇ ਆਰੋਪ ਹੈਗੇ ਆ ਤੇ ਅਸੀਂ ਤੁਹਾਨੂੰ ਛੱਡਿਆ ਹੋਇਆ ਹੈ ਸਿਰਫ ਇਸ ਲਈ ਕਿਉਂਕਿ ਤੁਸੀਂ ਮੰਨਦੇ ਹੋ ਕਿ ਤੁਸੀਂ ਸਾਡੇ ਕੰਡੀਸ਼ਨਸ ਤੇ ਸਾਡੇ ਨਾਲ ਕੋਆਪਰੇਟ ਕਰੋਗੇ ਤੇ ਹਰ ਡੇਟ ਤੇ ਆਉਂਗੇ ਪਰ ਜਦ ਤੱਕ ਜੇ ਤੁਸੀਂ ਸ਼ੋ ਐਂਡ ਕਿ ਤੁਸੀਂ ਬਾਕੀ ਪਬਲਿਕਲੀ you're not a threat to them but ਜਦ ਤੁਸੀਂ ਉਹ ਚੀਜ਼ਾਂ ਲਈ ਅਬਾਈਡ ਨਹੀਂ ਕਰੋਗੇ then they're going to hold you in prison ਜੀ ਤੇਜਵੀਰ ਜੀ ਤੇ ਕੈਨੇਡਾ ਦੇ ਜਿਹੜਾ ਬੇਲ ਦਾ ਪ੍ਰੋਸੀਜਰ ਆ ਉਹ ਇੰਨਾ ਸਿੰਪਲ ਕਿਉਂ ਹੈ well simple ਇਸ ਲਈ ਹੈਗਾ ਕਿਉਂਕਿ ਸੁਪਰੀਮ ਕੋਰਟ ਦਾ ਉਹ ਫੈਸਲਾ ਰਾਈਟ ਔਰ ਐਂਟਿਚ ਸੋ ਉਹਦੇ 'ਚ ਅਗੇਨ ਸੁਪਰੀਮ ਕੋਰਟ ਨੇ ਇਹੀ ਕਿਹਾ ਸੀਗਾ ਕਿ ਦੇਖੋ ਜੇ ਤਾਂ ਆਪਾਂ ਇੱਦਾਂ ਲੋਕਾਂ ਨੂੰ we're keeping them in prison or jail until their trial dates then ਉਹ ਇੱਕ ਤਰੀਕੇ ਦੀ ਸਜ਼ਾ ਹੋਗੀ ਤੇ ਜਦੋਂ ਟ੍ਰਾਇਲ ਤੇ ਉਹ ਬੰਦਾ ਜੇ ਨਿਰਦੋਸ਼ਿਤ ਪਾਇਆ ਜਾਂਦਾ ਹੈ then what are we going to do about all the time they spent in prison so the whole the idea behind it is that again you're innocent until proven guilty ਕਿ ਤੁਸੀਂ ਨਿਰਦੋਸ਼ ਹੋ ਜਦ ਤੱਕ ਅਸੀਂ ਨਹੀਂ ਸਾਬਿਤ ਕਰ ਦਿੰਦੇ ਕਿ ਤੁਸੀਂ ਦੋਸ਼ੀ ਹੋ so ਇਹੋ ਜਿਹੇ ਮਾਹੌਲ 'ਚ ਜਦੋਂ ਕਰਾਊਨ ਨੂੰ ਪਤਾ ਆ ਕਿ ਹਰ ਬੰਦੇ ਨੂੰ ਬੇਲ ਤਾਂ ਮਿਲੀ ਜਾਣੀ ਹੈ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਹੈ ਕਿ ਹਰ ਬੰਦੇ ਨੂੰ ਦੇਣੀ ਹੈ ਦੈਨ ਉਹਨਾਂ ਨੇ ਆਪਣੇ ਆਪ ਹੀ ਇਨ ਦ ਇਕੋਸਿਸਟਮ ਦੇ ਆਰ ਇਹੋ ਜਿਹੇ ਮੈਕੈਨਿਜ਼ਮਸ ਕ੍ਰੀਏਟ ਕੀਤੇ ਗਏ ਆ ਜਿਹੜੇ ਇਸ ਸਿਸਟਮ ਨੂੰ ਸਟ੍ਰੀਮਲਾਈਨ ਕਰਦੇ ਆ ਕਿਉਂਕਿ ਅਗੇਨ ਸਰਕਾਰ ਨੇ ਵੀ ਕਾਹਤੋਂ ਲੋਕਾਂ ਦਾ ਖਰਚਾ ਲੈਣਾ ਜਿਹੜੇ ਬੰਦੇ ਤੇ ਆਰੋਪ ਲੱਗੇ ਆ ਉਹ ਵਿਅਕਤੀ ਜੇ ਜੇਲ੍ਹ 'ਚ ਬੈਠਾ ਆ ਸਰਕਾਰ ਦਾ ਐਕਸਪੈਂਸ ਆ ਉਹ ਰਾਈਟ ਉੱਤੇ ਖਰਚਾ ਹੋ ਰਿਹਾ ਆ ਐਂਡ ਉਹ ਜਿਹੜੀ ਸੈੱਲ ਆ ਇਟ ਬੀ ਹੋਲਡਿੰਗ ਸਮਵਨ ਜਿਹਨੇ ਵਾਕਈ ਕ੍ਰਾਈਮ ਕੀਤਾ ਹੈ ਜਿੱਤੇ ਵਾਕਈ ਕ੍ਰਾਈਮ ਪ੍ਰੂਵ ਹੋਇਆ ਆ ਸੋ all those things come into play, the economics of it, the logic, and it all ties in together to show this system, although flawed, ਇਹਦੇ 'ਚ ਹਾਂ ਹੈਗਾ ਇੱਕ flaw ਕਿ ਠੀਕ ਹੈ ਆਪਾਂ ਜੇ ਲੋਕਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਬਾਹਰ ਛੱਡ ਦਿੰਦੇ ਆ but it is still better than the alternative ਜਿਹੜੇ ਹੋਰ ਦੇਸ਼ ਆ ਜਿਨ੍ਹਾਂ 'ਚ majority ਆਰੋਪੀ ਜੇਲ੍ਹ 'ਚ ਸੜ ਰਹੇ ਆ ਜਿਨ੍ਹਾਂ ਤੇ ਕ੍ਰਾਈਮ ਹਾਲੇ ਪ੍ਰੂਵ ਹੀ ਨਹੀਂ ਹੋਏ ਉਹ ਦੇਸ਼ਾਂ ਦੀ ਹਾਲਤ it's not one that we want here ਤੇਜਵੀਰ ਜੀ ਤੇ ਜਿਵੇਂ ਕਿ ਸਾਨੂੰ ਪਤਾ ਕਿ ਕੈਨੇਡਾ ਦੇ ਵਿੱਚ ਇੰਡੀਆ ਤੋਂ ਹੀ ਮੋਸਟਲੀ ਜਿਵੇਂ ਇੰਟਰਨੈਸ਼ਨਲ ਸਟੂਡੈਂਟਸ ਕਹਿ ਸਕਦੇ ਆ ਤਾਂ ਕਾਫੀ ਜ਼ਿਆਦਾ ਲੋਕ ਇੰਡੀਆ ਤੋਂ ਆਉਂਦੇ ਨੇ ਤੇ ਇੰਡੀਆ ਵਾਲੇ ਲੋਕ ਮਤਲਬ ਕਿਉਰਿਓਸਿਟੀ ਇਹ ਹੁੰਦੀ ਆ ਉਹਨਾਂ ਨੂੰ ਜਾਣਨ ਲਈ ਕਿ ਕੈਨੇਡਾ ਦੇ ਵਿੱਚ ਬ੍ਰਾਈਬ ਨਾਮ ਦੀ ਕੁਛ ਏਦਾਂ ਰਿਸ਼ਵਤ ਲੈਂਦੇ ਆ ਪੁਲਿਸ ਵਾਲੇ ਜਾਂ ਨਹੀਂ ਲੈਂਦੇ Well, I'll be honest with you,
at the street level India ਵਾਲਾ ਹਾਲ ਇੱਥੇ ਨਹੀਂ ਹੈ ਜੀ but institutional bribing ਜਾਂ institutional corruption ਇੱਥੇ ਵੀ ਹੈਗੀ ਹੈ ਜੀ ਅਸੀਂ ਹਰ ਸਾਲ ਦੇਖਦੇ ਹਾਂ ਆਪਾਂ ਇੱਕ ਦੋ ਐਪੀਸੋਡਸ ਵੀ ਕੀਤੇ ਸੀਗੇ in talking about some issues with the within the CBSA and other government institutions so you know ਇਹ ਚੀਜ਼ਾਂ ਕਿਸੇ ਵੀ ਦੇਸ਼ 'ਚ ਆਪਾਂ ਇਹ ਮੰਨਦੇ ਹਾਂ ਕਿ ਹਾਂ ਇੱਥੇ ਬਿਲਕੁਲ ਹੀ ਨਹੀਂ ਹੈਗੀਆਂ then ਇਹ ਸਾਡੀ that's naive ਇਹ ਸਾਡਾ ਬਚਪਨਾ ਹੈ ਇੱਕ ਤਰੀਕੇ ਦਾ but you know ਜਦ ਤੱਕ ਆਪਾਂ ਇਹ ਚੀਜ਼ਾਂ ਤੇ ਧਿਆਨ ਨਹੀਂ ਦੇਵਾਂਗੇ we gotta keep fighting them ਕਿਉਂਕਿ ਜਦੋਂ ਆਪਾਂ ਧਿਆਨ ਨਹੀਂ ਦਿੰਦੇ then ਹਰ ਮੁਲਕ 'ਚ ਜਿਹੜੇ ਲੋਕਾਂ ਕੋਲ ਕੰਟਰੋਲ ਆ ਉਹ ਫਾਇਦਾ ਚੱਕਦੇ ਆ so ਸਾਰੀ ਆਵਾਮ ਨੂੰ ਇਹ ਚੀਜ਼ਾਂ ਤੇ ਧਿਆਨ ਤੇ ਦਿਲਚਸਪੀ ਲੈਣੀ ਚਾਹੀਦੀ ਆ and that's the only way we protect ourselves and our hard earned tax dollars right ਜਿਨ੍ਹਾਂ ਲਈ ਆਪਾਂ ਦਿਨ ਰਾਤ ਕੰਮ ਕਰਦੇ ਆ and ਉਹ you know ਜਿਹੜੇ ਪੈਸੇ ਲਈ ਆਪਾਂ ਦਿਨ ਰਾਤ ਕੰਮ ਕਰਦੇ ਆ ਤੇ ਉਹਨਾਂ ਚੋਂ ਹਿੱਸਾ ਸਰਕਾਰ ਨੂੰ ਦਿੰਨੇ ਆ we should care right we should care about that share we pay ਜੀ ਤੇ ਇਸ ਵਿੱਚ ਜਾਣ ਤੋਂ ਪਹਿਲਾਂ ਕੁਝ ਇੰਪੋਰਟੈਂਟ ਗੱਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਵੈਲ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਜੇ ਤਾਂ ਤੁਹਾਡੇ ਤੇ ਕੋਈ ਵੀ ਕਿਸੇ ਤਰੀਕੇ ਦੇ ਕ੍ਰਿਮੀਨਲ ਚਾਰजेस ਜਾਂ ਹੋਰ ਤੁਹਾਨੂੰ ਕੋਈ ਲੀਗਲ ਸਲਾਹ ਦੀ ਲੋੜ ਹੈਗੀ ਹੈ ਇਨ ਰਿਲੇਸ਼ਨ ਟੂ ਰੀਅਲ ਏਸਟੇਟ ਲਾਅ ਕਮਰਸ਼ੀਅਲ ਪ੍ਰਾਈਵੇਟ ਲੈਂਡਿੰਗ ਜਾਂ ਵਿਲਸ ਐਂਡ ਏਸਟੇਟਸ ਸਾਡੇ ਆਫਿਸ ਨੂੰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਆਰ ਨੰਬਰ ਇਜ਼ 905 858-6768 ਤੇ ਮੇਰਾ ਪਰਸਨਲ ਨੰਬਰ ਹੈਗਾ ਆ 647-300-7875 ਤੇ ਸਾਰੇ ਦਰਸ਼ਕਾਂ ਨੂੰ ਥੈਂਕ ਯੂ ਫॉर ਟਿਊਨਿੰਗ ਇਨ ਸਤਿ ਸ਼੍ਰੀ ਅਕਾਲ ਨਮਸਤੇ ਤੇ ਆਦਾਬ ਸਤਿ ਸ਼੍ਰੀ ਅਕਾਲ ਜੀ ਤਾਂ ਇਹ ਸੀ ਅੱਜ ਦਾ ਸਾਡਾ ਕੈਨੇਡਾ ਦੇ ਕਾਨੂੰਨ ਪ੍ਰੋਗਰਾਮ ਤੇ ਉਮੀਦ ਹੈ ਕਿ ਤੁਹਾਨੂੰ ਇਸ ਦੇ ਵਿੱਚ ਬਹੁਤ ਸਾਰੀ ਜਿਹੜੀ ਜਾਣਕਾਰੀ ਉਹ ਤੁਹਾਡੇ ਲਈ ਲਾਹੇਵੰਦ ਹੋਵੇਗੀ ਤੇਜਵੀਰ ਜੀ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਕ੍ਰਾਈਮ ਤੋਂ ਬਾਅਦ ਬੇਲ ਹੈ ਜਿਹੜੀ ਉਹ ਕਿਵੇਂ ਮਿਲ ਸਕਦੀ ਹੈ ਕੀ ਪ੍ਰੋਸੀਜਰ ਹੁੰਦਾ ਉਹ ਸਭ ਦੇ ਬਾਰੇ ਅੱਜ ਅਸੀਂ ਡਿਸਕਸ਼ਨ ਕੀਤੀ ਤੇ ਉਮੀਦ ਹੈ ਕਿ ਤੁਹਾਡੇ ਲਈ ਬਹੁਤ ਲਾਹੇਵੰਦ ਹੋਵੇਗੀ ਤੇ ਜੇਕਰ ਤੁਹਾਡਾ ਵੀ ਕੋਈ ਲਾਅ ਦੇ ਪ੍ਰਤੀ ਕੋਈ ਸਵਾਲ ਹੈ ਤੁਸੀਂ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਜਿਹੜੇ ਨੰਬਰ ਟੀਵੀ ਸਕਰੀਨ ਤੇ ਸ਼ੋ ਹੋ ਰਹੇ ਨੇ ਉੱਤੇ ਕਾਲ ਕਰਕੇ ਤੁਸੀਂ ਇਹਨਾਂ ਦੇ ਨਾਲ ਸਲਾਹ ਕਰ ਸਕਦੇ ਹੋ ਜਾਂ ਫਿਰ ਇਹਨਾਂ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ ਤਾਂ ਅੱਜ ਦੇ ਸਾਡੇ ਕੈਨੇਡਾ ਦੇ ਕਾਨੂੰਨ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ ਅਗਲਾ ਪ੍ਰੋਗਰਾਮ ਲੈ ਕੇ ਜਲਦੀ ਤੁਹਾਡੇ ਸਾਹਮਣੇ ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ ਜਦ ਤੱਕ ਬਣੇ ਰਹੋ ਹਮਦਰ ਟੀਵੀ ਦੇ ਨਾਲ ਸਤਿ ਸ਼੍ਰੀ ਅਕਾਲ